नेहा तक्कड़ तेरी किन्ना नेहा तक्कड़ जी ये पूछ रहे ने करण औजला ते सिद्धू मूसेवाला दोनों विचों तुहाडा कौन फेवरेट ओ तेरी दोनों वॉक एंड बंदे ने दोनों नाल मेरा वधिया प्यार एंड मैं दोनों दा बहुत तगड़ा फैन हां सिद्धू मूसेवाला अपने टाइप का बहुत घंट लिखता करण औजला अपने टाइप का बहुत घंट लिखता एंड मैनू नहीं पता क्यों लोग दोनों आपस कंपीटीशन च ले आंदे आ तुसीं कदी उहनां दे रिप्लाई ते कोई रिस्पोंस दित्ता कदी उहनां नूं यार आ गई नहीं देख क्योंकि वह दुनिया के भाई ऐसे पहले बंदे आ जिहड़े एक दूजे नूं मैसेज नहीं करदे तां वी रिप्लाई करदे नहीं सिद्धू भाई नाल सिद्धू भाई नूं मिलदे रहीदा ते कदे ऐ सबब नहीं बणिया कि दोनों नूं बैठ के इकट्ठिया नूं मिलण दा मौका मिल जावे कदे बट दोनों भरा बहुत घंट ने दोनों बा कमाल ने सबब मैनूं लगदा छे महीने च बनना भी नहीं गाल नहीं कढ़नी गाने तो बाद तुसी गाला कढ़दे नहीं व्हाट्सएप ते टाइप करके भेज दियो नहीं नहीं फॉल्स आ भाई गाला तो मैं तो कढ़ ही दंदा यार ताई तक आपा कह रहे हैं गाल नहीं कढ़नी पर मैं कहना देखो तुसी नहीं कढ़नी मेरे मुंह तो निक सा दी है ए मेरे वालों तानू सोशल मैसेज सी मेरे वास्ते नहीं सी फिर भाई ओदा वॉइस मैसेज तो बंदा कर ही सकदा हां वॉइस नोट तो मैं तो करदे ही रहंदा ते लाडी नु किन्नी भेज दे गाला ना यार लाडी नु थोड़ी गाला वॉइस नोट थोड़ी कढ़नी है बुला के कढ़ांगे बुला के मान पेश कीता जाएगा ਤੁਹਾਨੂੰ ਨਾਗਾ ਨਾਲ ਸਪੋਲੀਆਂ ਨਾਲ ਇੰਨਾ ਪਿਆਰ ਆ ਕਿ ਤੁਸੀਂ ਸਪੇਰਿਆਂ ਦੇ ਨੰਬਰ ਆਪਣੇ ਫੋਨ 'ਚ ਮਾਈ ਬੈਸਟੀ ਦੇ ਨਾਮ 'ਤੇ ਸੇਵ ਕੀਤੇ ਹੋਏ ਪਰ ਭਾਈ ਪਿਆਰ ਤਾਂ ਤੁਹਾਡਾ ਹੈ ਨਾ ਨਾਗਾ ਨਾਲ ਪਿਆਰ ਬਹੁਤ ਹੈ ਨਾ ਪਿਆਰ ਬਹੁਤ ਇਹ ਕਿਉਂ ਮਤਲਬ ਇੰਨਾ ਜ਼ਿਆਦਾ ਪਿਆਰ ਕਿਉਂ ਨਾਗਾ ਨਾਲ ਬਸ ਪਤਾ ਨਹੀਂ ਪਹਿਲੇ ਦਿਨ ਤੋਂ ਲੱਕੀ ਹੈ ਮੇਰੇ ਹਿਸਾਬ ਨਾਲ ਬਚਪਨ 'ਚ ਤੁਸੀਂ ਸਾਪੋ ਵੇਖਣ ਨਾਲ ਨਾਗ ਲਵਜ ਮੇਰੇ ਲਈ ਲੱਕੀ ਹੈ ਲੱਕੀ ਹੈ ਨਾਗ 1 2 3 ਵਾਲਾਂ ਨੂੰ ਵੀ ਨਾਗ ਬਣਾ ਕੇ ਰੱਖੀਦਾ ਵਾਲੇ ਹੋਏ ਨੇ ਦੂਜੀ ਗੱਲ ਭਾਜੀ ਕਿ ਹਰ ਤੀਜੇ ਦਿਨ ਤੁਸੀਂ ਵਾਲਾਂ ਦਾ ਰੰਗ ਇਸ ਕਰਕੇ ਬਦਲਦੇ ਹੋ ਵੀ ਤੁਹਾਡੀ ਪੇਂਟਰਾਂ ਨਾਲ ਬਾਲੀ ਜਾਣ ਪਛਾਣ ਆ ਬਾਕੀ ਸਹੀ ਗੱਲ ਹੈ ਪੇਂਟਰਾਂ ਦਾ ਪੇਂਟਰ ਬਹੁਤ ਜਾਣਦੇ ਨੇ ਹਨਾ ਚਾਹੇ ਵਾਲਾਂ ਦਾ ਪੇਂਟ ਹੋਵੇ ਚਾਹੇ ਘਰ ਦਾ ਪੇਂਟ ਹੋਵੇ ਚਾਹੇ ਕਿਸੇ ਗੱਲ ਦਾ ਵੀ ਪੇਂਟ ਹੋਵੇ ਚਾਹੇ ਵੀ ਦੀਵਾਲੀ ਲੱਗ ਜਾ ਗਿਆ ਤੇ ਹੁਣ ਪੇਂਟ ਪੂੰਟ ਤੇ ਹੋਣਾ ਹੀ ਪੇਂਟ ਹੋਣਾ ਹੀ ਸੱਤਾ ਬਾਈ ਲਾਸਟ ਟਾਈਮ ਇੱਕੋ ਰਜਾਈ 'ਚ ਦੋਵੇਂ ਜਾਣੇ ਕਦੋਂ ਸੁੱਤੇ ਸੀ ਗੋਲਡੀ ਤੇ ਸੱਤਾ ਚੀਟ ਕੀਤਾ ਸੀ ਦਿਲਦੀਆਂ ਗੱਲਾਂ ਜਿਹੜੇ ਸੀਨ ਚ ਗੋਲਡੀਆਂ ਨਾ ਅਸੀਂ ਬੰਬੇ ਸ਼ੂਟ ਕੀਤਾ ਸੀ ਤੇ ਉਧਰ ਇਹਨਾਂ ਨੇ ਇਹ ਆ ਗਏ ਇੱਕ ਦਿਨ ਅਸੀਂ ਸ਼ੂਟ ਕਰ ਲਿਆ ਅਗਲੇ ਦਿਨ ਦੀ ਫਲਾਈਟ ਸੀ ਇਹਨਾਂ ਨੇ ਹੋਟਲ ਨਹੀਂ ਬੁੱਕ ਕਰਾਇਆ ਤੇ ਇਹ ਮੇਰੇ ਹੋਟਲ ਜਾ ਕੇ ਬਰੇ ਤਿੰਨੇ ਵਾਲੇ ਇਕੱਠੇ ਇੱਕੇ ਬੈੱਡ ਤੇ ਸੁੱਤੇ ਭਾਈ ਰਜਾਈ ਚ ਪੂਰੇ ਆ ਗਏ ਲੱਤਾਂ ਬਾਹਰ ਆ ਗਈਆਂ ਭਾਈ ਮੈਨੂੰ ਕਹਿਣੀ ਨਹੀਂ ਦੱਸ ਆਪਣੇ ਸੱਤੇ ਨਾਲ ਬੜੀ ਬੌਮ ਮਾੜੀ ਸੀ ਲਾਸਟ ਟਾਈਮ ਕਿਸੇ ਦੀ ਲੜਾਈ ਚ ਬੰਦੇ ਲੈ ਕੇ ਕਦੋਂ ਗਏ ਸੀ ਕਿਸੇ ਦੀ ਲੜਾਈ ਚ ਕਿਸੇ ਦੀ ਲੜਾਈ ਚ ਬੰਦੇ ਲੈ ਕੇ ਜਿੱਦਾਂ ਇਦਾਂ ਹੁੰਦਾ ਭਾਈ ਨਾ ਹਾਂ ਹੁੰਦਾ ਕਈਆਂ ਨੂੰ ਮਾਣ ਹੁੰਦਾ ਦੇਖੋ ਜੇ ਤਾਂ ਇਹ ਜੈਨੂਅਨ ਆਨਸਰ ਦੇਈਏ ਇਹਦਾ ਫਿਰ ਤਾਂ ਇਹਨੂੰ ਮੈਨੂੰ ਲੱਗਦਾ ਲਗਭਗ 20 ਸਾਲ ਦੇ ਆਸ-ਪਾਸ ਗੇਮ ਹੋ ਗਈ ਹੋਊਗੀ ਅੱਛਾ ਹਾਂ ਪਰ ਉਦੋਂ ਤਾਂ ਹੀ ਹੁੰਦਾ ਹੀ ਨਾ ਵੀ ਰੋਜ਼ ਹੀ ਕਿਤੇ ਜਾਂ ਕੋਈ ਸਾਡੇ ਬੰਦੇ ਲੈ ਕੇ ਆਉਂਦਾ ਜਾਂ ਅਸੀਂ ਕਿਤੇ ਬੰਦੇ ਲੈ ਕੇ ਜਾਂਦੇ ਅੱਛਾ ਤੇ ਭਾਈ ਉਦਾਂ ਕਦੀ ਮਤਲਬ ਬੰਦੇ ਲੈ ਕੇ ਗਏ ਬੰਦੇ ਕਈ ਵਾਰੀ ਮਾਹੌਲ ਦੇ ਹਿਸਾਬ ਨਾਲ ਪਿੱਛੇ ਪਲਟ ਕੇ ਤੁਹਾਡੇ ਨਾਲ ਹੋਇਆ ਕਦੀ ਇਦਾਂ ਬਹੁਤ ਹੁੰਦਾ ਇਦਾਂ ਬਹੁਤ ਵੱਡੇ ਵੱਡੇ ਸੁਪਰ ਸਟਾਰਾਂ ਨਾਲ ਇਦਾਂ ਹੋਇਆ ਤੁਸੀਂ ਚੀਜ਼ ਹੀ ਕੀ ਹੋ ਸਿੰਘਾ ਬੋਲਦਾ ਵੀਰੇ ਇਹ ਜਿਹੜਾ ਤੁਹਾਡਾ ਡਾਇਲੋਗ ਆ ਇਹ ਸਟਰਗਲ ਟਾਈਮ 'ਚ ਨਿਕਲਿਆ ਸੀ ਜਦੋਂ ਤੁਹਾਡਾ ਕੋਈ ਨੰਬਰ ਨਹੀਂ ਸੀ ਸੇਵ ਕਰਦਾ ਹਰੇਕ ਨੂੰ ਦੱਸਣਾ ਪੈਂਦਾ ਸੀ ਸਿੰਘਾ ਬੋਲਦਾ ਵੀਰੇ ਨਹੀਂ ਨਹੀਂ ਐਕਚੁਅਲੀ ਦੱਸਣਾ ਹਰੇਕ ਨੂੰ ਨਹੀਂ ਪੈਂਦਾ ਸੀ ਇੱਕ ਬੰਦੇ ਨੂੰ ਹੀ ਦੱਸਿਆ ਸੀ ਉਹ ਇੱਕ ਬੰਦੇ ਨੂੰ ਦੱਸਿਆ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਅੱਜ ਉਹ ਮਤਲਬ ਥਾਂ ਥਾਂ ਸੁਣ ਕੇ ਕਿਤੇ ਨਾ ਕਿਤੇ ਸੋਚਦਾ ਤਾਂ ਹੋਊਗਾ ਹਾਂ ਵੀ ਇਸ ਬੰਦੇ ਨੂੰ ਮੈਨੂੰ ਬਾਰ ਬਾਰ ਦੱਸਣਾ ਪੈਂਦਾ ਸੀ ਅੱਜ ਸਾਰੀ ਦੁਨੀਆ ਸੁਣਦੀ ਹੈ ਸਾਰੀ ਦੁਨੀਆ ਭਾਜੀ ਤੁਸੀਂ ਜਿਹੜਾ ਟੋਲ ਪਲਾਜ਼ਾ ਤੇ ਸਿਰ ਪੜਿਆ ਸੀ ਉਹ ਪੜਨ ਤੋਂ ਬਾਅਦ ਤੁਸੀਂ ਪੱਟੀਆਂ ਵੀ ਕਰਵਾਈਆਂ ਸੀ ਪਰ ਤੁਸੀਂ ਦੱਸਿਆ ਨਹੀਂ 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 ਮੈਂ ਨਹੀਂ ਪੱਟੀਆਂ ਕਰਵਾਈਆਂ ਮੈਂ ਚੱਲ ਗਿਆ ਸੀ ਵਾਰਦਾਤ ਕਰਕੇ ਫਰਾਰ ਹੋਣਾ ਪੈਂਦਾ